ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਮੇਲ, ਯੂਐਸਏ ਟੀਵੀ। ਮੈਂ ਸੁਖਦੀਪ ਕੌਰ ਸੰਧੂ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਪੇਸ਼ ਨੇ ਚੋਣਵੀਆਂ ਖਬਰਾਂ। ਸਿੱਖਾਂ ਖਿਲਾਫ ਅਪਮਾਨਜਨਕ ਟਿੱਪਣੀਆਂ ਦੇ ਚੱਲਦੇ ਦਿੱਲੀ ਵਿਧਾਨ ਸਭਾ ਕਮੇਟੀ ਨੇ ਕੰਗਣਾ ਰਣੌਤ ਨੂੰ ਕੀਤਾ ਤਲਬ। ਜਰਮਨੀ ਡੈਨਮਾਰਕ ਦੀ ਯਾਤਰਾ ਤੇ ਅਮਰੀਕਾ ਨੇ ਲਗਾਈ ਰੋਕ। ਕੱਲ ਮਨਾਈ ਜਾਵੇਗੀ ਕਿਸਾਨੀ ਅੰਦੋਲਨ ਦੀ ਵਰੇਗੰਢ, ਹਜ਼ਾਰਾਂ ਕਿਸਾਨਾਂ ਨੇ ਕੀਤਾ ਦਿੱਲੀ ਨੂੰ ਕੂਚ। ਨਿਊਜ਼ੀਲੈਂਡ ਜਨਵਰੀ 2022 ਤੋਂ ਹੌਲੀ ਹੌਲੀ ਖੋਲੇਗਾ ਸਰਹੱਦਾਂ। ਨਵਜੋਤ ਸਿੱਧੂ ਨੇ ਮੁੜ ਸੀਐਮ ਚੰਨੀ ਦੇ ਐਲਾਨ ਨੂੰ ਦੱਸਿਆ ਝੂਠ, ਕਿਹਾ ਪੰਜਾਬ ਸਰਕਾਰ ਨਹੀਂ ਘਟਾ ਸਕਦੀ ਰੇਟ। ਬਾਦਲਾਂ ਦੀਆਂ ਬਿਨਾਂ ਟੈਕਸ ਵਾਲੀਆਂ ਬੱਸਾਂ ਖਿਲਾਫ ਕਾਰਵਾਈ ਜਾਰੀ ਰਹੇਗੀ, ਰਾਜਾ ਵੜਿੰਗ ਨੇ ਕੀਤਾ ਐਲਾਨ। ਰਾਘਵ ਚੱਡਾ ਨੇ ਕੀਤਾ ਵੱਡਾ ਦਾਅਵਾ, ਕਿਹਾ ਪਾਰਟੀ ਦੇ ਸੰਪਰਕ 'ਚ ਹਨ ਕਾਂਗਰਸੀ ਤੇ ਅਕਾਲੀ ਵਿਧਾਇਕ। ਹੁਣ ਖਬਰਾਂ ਵਿਸਥਾਰ ਨਾਲ। ਆਮ ਆਦਮੀ ਪਾਰਟੀ ਦੇ ਵਿਧਾਇਕ ਰਾਘਵ ਚੱਡਾ ਦੀ ਅਗਵਾਈ ਵਾਲੀ ਦਿੱਲੀ ਵਿਧਾਨ ਸਭਾ ਦੀ ਪੀਸ ਐਂਡ ਹਾਰਮਨੀ ਕਮੇਟੀ ਨੇ ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਨੂੰ ਤਲਬ ਕੀਤਾ ਹੈ। ਪੈਨਲ ਦੇ ਚੇਅਰਪਰਸਨ ਰਾਘਵ ਚੱਡਾ ਨੇ ਵੀਰਵਾਰ ਨੂੰ ਕਿਹਾ ਹੈ ਕਿ ਦਿੱਲੀ ਵਿਧਾਨ ਸਭਾ ਦੀ ਸ਼ਾਂਤੀ ਅਤੇ ਸਦਭਾਵਨਾ ਕਮੇਟੀ ਨੇ ਕੰਗਣਾ ਰਣੌਤ ਨੂੰ ਇੰਟਰਨੈਟ ਮੀਡੀਆ ਤੇ ਕਥਿਤ ਨਫ਼ਰਤ ਭਰੀ ਪੋਸਟ ਦੇ ਲਈ ਤਲਬ ਕੀਤਾ ਹੈ। ਪੈਨਲ ਦੁਆਰਾ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਕਮੇਟੀ ਨੇ ਕੰਗਣਾ ਰਣੌਤ ਨੂੰ ਉਸ ਦੁਆਰਾ ਪੋਸਟ ਕੀਤੀ ਗਈ ਕਥਿਤ ਇਤਰਾਜ਼ਯੋਗ ਅਤੇ ਅਪਮਾਨਜਨਕ ਇੰਸਟਾਗ੍ਰਾਮ ਸਟੋਰੀ ਦਾ ਹਵਾਲਾ ਦਿੰਦੇ ਹੋਏ ਸ਼ਿਕਾਇਤਾਂ ਦੇ ਆਧਾਰ ਤੇ 6 ਦਸੰਬਰ ਨੂੰ ਉਸ ਨੂੰ ਤਲਬ ਕਰਨ ਦੇ ਲਈ ਇੱਕ ਨੋਟਿਸ ਜਾਰੀ ਕੀਤਾ ਹੈ। ਸ਼ਿਕਾਇਤਾਂ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕੰਗਣਾ ਰਣੌਤ ਨੇ ਆਪਣੀ ਸਟੋਰੀ ਦੇ ਵਿੱਚ ਸਿੱਖ ਭਾਈਚਾਰੇ ਨੂੰ ਖਾਲਿਸਤਾਨੀ ਅੱਤਵਾਦੀ ਕਰਾਰ ਦਿੱਤਾ ਹੈ। ਇਸ ਨੂੰ ਲੈ ਕੇ ਮੁੰਬਈ ਦੇ ਵਿੱਚ ਕੰਗਣਾ ਰਣੌਤ ਖਿਲਾਫ਼ FIR ਵੀ ਦਰਜ ਹੋ ਚੁੱਕੀ ਹੈ। ਸੰਮਨ ਮੁਤਾਬਿਕ ਅਦਾਕਾਰਾ ਕੰਗਣਾ ਰਣੌਤ ਨੂੰ ਅਗਲੇ ਮਹੀਨੇ 6 ਦਸੰਬਰ ਨੂੰ ਦੁਪਹਿਰ 12 ਵਜੇ ਤੱਕ ਦਿੱਲੀ ਵਿਧਾਨ ਸਭਾ ਦੀ ਪੀਸ ਐਂਡ ਹਾਰਮਨੀ ਕਮੇਟੀ ਦੇ ਸਾਹਮਣੇ ਪੇਸ਼ ਹੋਣਾ ਹੋਏਗਾ। ਇਸ ਕਮੇਟੀ ਦੇ ਚੇਅਰਮੈਨ ਅਤੇ ਵਿਧਾਇਕ ਰਾਘਵ ਚੱਡਾ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਦਾ ਸਿੱਖਾਂ ਪ੍ਰਤੀ ਬਿਆਨ ਇਤਰਾਜ਼ਯੋਗ ਹੈ, ਇਸ ਦੇ ਲਈ ਸੰਮਨ ਜਾਰੀ ਕੀਤਾ ਗਿਆ ਹੈ। ਦਿੱਲੀ ਵਿਧਾਨ ਸਭਾ ਕੀ ਸ਼ਾਂਤੀ ਸਦਭਾਵ ਸਮਿਤੀ ਕੇ ਸਾਹਮਣੇ ਕਈ ਕੰਪਲੇਂਟਸ ਬੀਤੇ ਕੁਛ ਦਿਨੋਂ ਮੇ ਆਈ, ਜਿਸਮੇ ਕੰਪਲੇਨੈਂਟਸ ਨੇ ਯੇ ਲਿਖਾ ਕਿ कंगना रणौत जी द्वारा अपने इंस्टाग्राम अकाउंट पर कुछ कुछ बयान लिखे गए, कुछ कुछ चीज़ें डाली गई, जिसके चलते सांप्रदायिक सद्भाव बिगड़ने की आशंका है और कहीं ना कहीं जो सिख समाज है हमारा, उनमें उनके मन में एक खतरा, एक सेफ्टी सिक्योरिटी लाइफ एंड लिबर्टी को लेकर एक खतरा उत्पन्न हुआ है। और कहीं ना कहीं ये बयान, ऐसा उन कंप्लेंट्स में कहा गया है कि ये शांति सद्भाव बिगाड़ने में, सांप्रदायिक सद्भाव बिगाड़ने में बहुत अहम रोल अदा कर रहे हैं। इसके चलते इस कंप्लेनेंट और तमाम जितनी भी कंप्लेंट्स आई हैं उन सबका संज्ञान लेते हुए इस समिति ने मिस कंगना रणौत को इस समिति के सामने पेश होने के लिए नोटिस जारी किया है और 6 दिसंबर 2021 को दोपहर 12 बजे उन्हें समिति के सामने पेश होने के लिए कहा गया है। मैं आपको बता दूं कि ये समिति पूरी तरीके से सक्षम है हर उस वारदात, हर उस मसले, हर उस बयान या हर उस एक्शन को संज्ञान में लेते हुए उस पर कार्रवाई करने की, जिससे प्रदेश का, समाज का शांति सद्भाव बिगड़ सकता है या बिगड़ा है, और आपस में एक भाईचारा और एक प्यार, अमन, शांति का जो माहौल है वो बिगड़ सकता है। ऐसे हर मसलों पर ये समिति संज्ञान लेती भी आई है और आज भी लिया गया है। हम उनसे पूछताछ करेंगे, बात करेंगे और 6 दिसंबर 2021 को दिल्ली विधानसभा की शांति सद्भाव समिति के सामने पेश होने के लिए कंगना रणौत जी को नोटिस दिया गया। अमेरिका दे सेंटर्स फॉर डिजीज कंट्रोल एंड प्रिवेंशन ने सोमवार नु जर्मनी अते डेनमार्क दी यात्रा नु लेके चेतावनी जारी कर दित्ती है। ए एडवाइजरी कोरोना वायरस दे वधदे मामलियां नु लेके दित्ती गई है। CDC दे वल्लों दो यूरोपी देशां दी यात्रा नु लेके लेवल 4 वेरी हाई दी सलाह दित्ती गई है। फिलहाल CDC ने दुनिया भर दे विच 75 थावां नु लेके पाबंदी जारी कीती है, जिस दे विच ज्यादातर यूरोपी देश ही शामिल ने। इन्हां दे विच आस्ट्रेलिया, ब्रिटेन, ਬੈਲਜੀਅਮ, ਯੂਨਾਨ, ਨਾਰਵੇ, ਸਵਿਟਜ਼ਰਲੈਂਡ, ਰੋਮਾਨੀਆ, ਆਇਰਲੈਂਡ ਅਤੇ ਚੈੱਕ ਰਿਪਬਲਿਕ ਸ਼ਾਮਿਲ ਨੇ। ਜਰਮਨੀ ਦੀ ਚਾਂਸਲਰ ਐਂਜਲਾ ਮਾਰਕੇਲ ਨੇ ਆਪਣੀ ਕੰਜ਼ਰਵੇਟਿਵ ਪਾਰਟੀ ਦੇ ਨੇਤਾਵਾਂ ਨੂੰ ਕਿਹਾ ਹੈ ਕਿ ਕੋਰੋਨਾ ਵਾਇਰਸ ਨੂੰ ਫੈਲਣ ਤੋਂ ਰੋਕਣ ਦੇ ਲਈ ਕੀਤੇ ਗਏ ਉਪਾਅ ਕਾਫੀ ਨਹੀਂ ਨੇ ਅਤੇ ਸਖ਼ਤ ਉਪਾਅ ਕਰਨ ਦੀ ਜ਼ਰੂਰਤ ਹੈ। ਜਰਮਨੀ ਦੇ ਵਿੱਚ ਵਾਇਰਸ ਦੇ ਮਾਮਲੇ ਕਾਫੀ ਵੱਧ ਰਹੇ ਨੇ, ਖਾਸ ਕਰਕੇ ਬਜ਼ੁਰਗਾਂ ਦੇ ਵਿੱਚ ਜਿਨ੍ਹਾਂ ਦਾ ਕੋਰੋਨਾ ਵੈਕਸੀਨੇਸ਼ਨ ਪੂਰਾ ਹੋ ਚੁੱਕਾ ਹੈ, ਨਾਲ ਹੀ ਉਹ ਬੱਚੇ ਵੀ ਪੀੜਤ ਹੋ ਰਹੇ ਨੇ ਜੋ ਅਜੇ ਵੈਕਸੀਨ ਦੇ ਯੋਗ ਨਹੀਂ ਨੇ।
ने। विश्व सेहत संगठन ने कहा है कि यूरोपी देशों को कोरोना वायरस को लेकर रोकने के लिए चौकस होने की सख्त जरूरत है। दस दई है कि 11 मार्च 2020 WHO ने इस कोरोना वायरस के हालात को देखते हुए इस महामारी ऐलान कर दिया। प्रधानमंत्री नरेंद्र मोदी दे वल्लों 3 खेती कानूनों वापस लैण दे ऐलान तो बाद भी दिल्ली दी सरहद ते किसानां दी गिनती वधदी जा रही है। 26 नवंबर नूं किसान अंदोलन दा 1 साल पूरा होण जा रहा है ते संयुक्त किसान मोर्चे ने 1 साल पूरा होण ते किसानां नूं सरहद ते पहुंचण दा सद्दा दित्ता है। SKM दे सद्दे ते पंजाब दे वख-वख हिस्सिआं तों वड्डी गिनती दे विच किसान ट्रैक्टर ट्रालियां लै के दिल्ली वल वधण लगे ने। इस दे नाल ही बीते दिनी किसानां दा इक जथा अमृतसर ते ब्यास तों दिल्ली दे लई रवाना होया है। किसान मंग कर रहे ने कि संसद दे विच खेती संबंधी 3 कानून रद्द कीते जाण अते घट्टो-घट्ट समर्थन मुल बारे कानून बनाया जावे। रवाना होने तो पहला किसानों ने सचखंड श्री हरिमंदर साहब विखे मत्था टेकया है। वाहेगुरु अगे अरदास की है। किसानों ने दावा किया है कि यह 35वां जथा अमृतसर तो रवाना होया है। किसानों का कहना है कि 5 दसंबर को 36वां जथा अमृतसर के लिए रवाना होएगा। यह जथा दिल्ली के सिंघू बॉर्डर पहुंचेगा। जथे दे विच शामिल किसानों ने कहा है कि प्रधानमंत्री वल्लों खेती कानूनों नूं रद्द करन दी गल कही गई है, पर इस नूं पहला संसद दे विच रद्द कीता जावे। इस दे नाल ही किसानों ने घट्टो घट्ट समर्थन मुल ते वी कानून बनाउण दी मंग दोहराई है। किसानों ने दावा किया है कि घट्टो घट्ट समर्थन मुल ते कानून की मंग दे लई किसान लगातार दिल्ली दे वल कूच कर रहे ने। वेखो जिहड़ी 26 दी साडा दिल्ली मोर्चा 26 नवंबर नूं साडा साल पूरा हो रहा, ਉਹਦੀਆਂ ਸਾਡੀਆਂ ਵੱਡੇ ਪੱਧਰ ਦੀਆਂ ਤਿਆਰੀਆਂ ਨੇ। ਸਾਡਾ ਸ਼ਡਿਊਲ ਦੇ ਮੁਤਾਬਕ ਸਾਡਾ ਜ਼ਿਲ੍ਹਾ ਜਿਹੜਾ 24 ਤਰੀਕ ਨੂੰ ਉੱਥੇ ਮੂਵ ਕਰੂਗਾ ਅਤੇ ਵੱਡੇ ਪੱਧਰ 'ਤੇ ਸਾਡੀਆਂ ਟਰੈਕਟਰ ਟਰਾਲੀਆਂ, ਹਜ਼ਾਰਾਂ ਟਰੈਕਟਰ ਟਰਾਲੀਆਂ, ਲੱਖਾਂ ਕਿਸਾਨ ਮਜ਼ਦੂਰ ਬੀਬੀਆਂ ਭੈਣਾਂ ਇੱਥੋਂ ਜਿਹੜਾ ਬਿਆਸ ਤੋਂ ਅਸੀਂ 11 ਵਜੇ ਦੇ ਕਰੀਬ ਜਿਹੜਾ ਵਾ ਦਿੱਲੀ ਨੂੰ ਮਾਰਚ ਕਰਾਂਗੇ। ਵੇਖੋ ਅਜੇ ਮੋਦੀ ਸਾਹਿਬ ਨੇ ਬਿਆਨ ਦਿੱਤਾ ਵਾ ਕਿ ਖੇਤੀ ਕਾਨੂੰਨ ਮੈਂ ਰੱਦ ਕਰਦਾ। ਚਲੋ ਸਾਲ ਬਾਅਦ ਹੀ ਬੋਲੇ, ਚੰਗੀ ਗੱਲ, ਅਸੀਂ ਸਨਮਾਨ ਕਰਦੇ ਹਾਂ ਇਸ ਚੀਜ਼ ਦਾ। ਬਾਕੀ ਜਦ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੇ ਜਾਂ ਜਿਹੜੀਆਂ ਮੋਰਚੇ ਦੀਆਂ ਮੰਗਾਂ ਵਾ ਉਹਨਾਂ ਨੂੰ ਲੈ ਕੇ ਅਜੇ ਅੰਦੋਲਨ ਜਿਹੜਾ ਨਿਰੰਤਰ ਚੱਲਦਾ ਰਹੂਗਾ। ਨਿਊਜ਼ੀਲੈਂਡ ਨੇ ਆਪਣੀਆਂ ਸਰਹੱਦਾਂ ਖੋਲ੍ਹਣ ਦੀ ਯੋਜਨਾ ਦਾ ਐਲਾਨ ਕਰ ਦਿੱਤਾ ਹੈ। ਇਸ ਯੋਜਨਾ ਮੁਤਾਬਕ ਪੂਰੀ ਤਰ੍ਹਾਂ ਟੀਕਾਕਰਨ ਕਰਵਾ ਚੁੱਕੇ ਨਿਊਜ਼ੀਲੈਂਡ ਦੇ ਲੋਕਾਂ ਦੇ ਲਈ ਜਨਵਰੀ 2022 ਤੋਂ ਘਰ ਆਉਣਾ ਆਸਾਨ ਹੋ ਜਾਵੇਗਾ। ਇਸ ਦੇ ਨਾਲ ਹੀ ਵਿਦੇਸ਼ੀ ਨਾਗਰਿਕਾਂ ਦੇ ਲਈ ਅਪ੍ਰੈਲ ਤੋਂ ਬਾਅਦ ਆਉਣਾ ਆਸਾਨ ਹੋ ਜਾਵੇਗਾ, ਕਿਉਂਕਿ ਸਰਕਾਰ ਜ਼ਿਆਦਾਤਰ ਯਾਤਰੀਆਂ ਦੇ ਲਈ ਪ੍ਰਬੰਧਿਤ ਆਈਸੋਲੇਸ਼ਨ ਅਤੇ ਕੁਆਰੰਟੀਨ ਦੀ ਲੋੜ ਨੂੰ ਹਟਾ ਦੇਵੇਗੀ। ਕੋਵਿਡ-19 ਪ੍ਰਤੀਕਿਰਿਆ ਮੰਤਰੀ ਕ੍ਰਿਸ ਹਿਪੇਕਿਨਸ ਨੇ ਬੁੱਧਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ। ਨਿਊਜ਼ੀਲੈਂਡ ਆਉਣ ਵਾਲੇ ਮਹੀਨਿਆਂ ਦੇ ਵਿੱਚ ਆਪਣੀਆਂ ਸਰਹੱਦਾਂ ਨੂੰ ਮੁੜ ਖੋਲ੍ਹੇਗਾ। ਬੁੱਧਵਾਰ ਨੂੰ ਇਸ ਦਾ ਐਲਾਨ ਕਰਦੇ ਹੋਏ ਸਰਕਾਰ ਨੇ ਜਨਵਰੀ ਤੋਂ ਵਿਸਥਾਪਿਤ ਨਿਵਾਸੀਆਂ ਦੀ ਵਾਪਸੀ ਅਤੇ ਅਪ੍ਰੈਲ ਤੋਂ ਸੈਲਾਨੀਆਂ ਦੇ ਆਉਣ ਦੀ ਇਜਾਜ਼ਤ ਦਿੱਤੀ ਹੈ। ਇਸ ਦੇ ਨਾਲ ਹੀ ਨਿਊਜ਼ੀਲੈਂਡ, ਇੰਡੋਨੇਸ਼ੀਆ, ਭਾਰਤ ਅਤੇ ਬ੍ਰਾਜ਼ੀਲ ਸਮੇਤ ਕੁਝ ਦੇਸ਼ਾਂ ਨੂੰ ਉੱਚ ਜੋਖਿਮ ਵਾਲੇ ਦੇਸ਼ਾਂ ਦੀ ਸੂਚੀ ਤੋਂ ਹਟਾ ਰਿਹਾ ਹੈ, ਜਿਸ ਦੇ ਨਾਲ ਇਹਨਾਂ ਦੇਸ਼ਾਂ ਦੇ ਲੋਕ ਨਿਊਜ਼ੀਲੈਂਡ ਆ ਸਕਣਗੇ। ਕੋਵਿਡ-19 ਮਹਾਮਾਰੀ ਫੈਲਣ ਤੇ ਦੱਖਣ ਪ੍ਰਸ਼ਾਂਤ ਦੇਸ਼ ਨੇ ਸਖ਼ਤ ਸਰਹੱਦੀ ਪਾਬੰਦੀਆਂ ਲਗਾਈਆਂ ਨੇ। ਸੈਲਾਨੀਆਂ ਦੇ ਦਾਖਲੇ 'ਤੇ ਰੋਕ ਲਗਾ ਦਿੱਤੀ ਹੈ ਅਤੇ ਵਾਪਸ ਪਰਤਣ ਵਾਲੇ ਵਸਨੀਕਾਂ ਦੇ ਲਈ ਫੌਜ ਦੁਆਰਾ ਸੰਚਾਲਿਤ ਆਈਸੋਲੇਸ਼ਨ ਸਹੂਲਤ ਦੇ ਵਿੱਚ 2 ਹਫ਼ਤੇ ਬਿਤਾਉਣਾ ਲਾਜ਼ਮੀ ਕਰ ਦਿੱਤਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕੇਬਲ TV ਨੂੰ ਲੈ ਕੇ ਟਵੀਟ ਕੀਤਾ ਗਿਆ ਹੈ। ਨਵਜੋਤ ਸਿੱਧੂ ਨੇ ਕਿਹਾ ਹੈ ਕਿ ਉਹਨਾਂ ਨੇ 5 ਸਾਲ ਪਹਿਲਾਂ ਇਹ ਨੀਤੀ ਰੱਖੀ ਸੀ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਇੱਕ ਨਿੱਜੀ ਕੇਬਲ ਦੇ ਏਕਾਧਿਕਾਰ ਤੋਂ ਛੁਟਕਾਰਾ ਪਾਉਣ ਦੇ ਲਈ ਨੀਤੀ ਰੱਖੀ ਸੀ। ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਇਸ ਨੀਤੀ ਦੇ ਨਾਲ 1,000 ਕਰੋੜ ਰੁਪਏ ਵਸੂਲੇ ਜਾ ਸਕਦੇ ਨੇ ਅਤੇ ਇਸ ਦੇ ਨਾਲ ਹੀ ਸਥਾਨਕ ਆਪਰੇਟਰਾਂ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਸੀ। ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਕੇਬਲ ਮਾਫੀਆ ਦੇ ਖਿਲਾਫ਼ ਕਾਰਵਾਈ ਕੀਤੇ ਬਿਨਾਂ ਇਸ ਦੇ ਹੱਲ ਦੇ ਲਈ ਸੁਝਾਅ ਦੇਣਾ ਗਲਤ ਹੋਏਗਾ। ਦੱਸਣਯੋਗ ਹੈ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੇਬਲ ਦਾ ਰੇਟ 100 ਰੁਪਏ ਕਰਨ ਦੀ ਗੱਲ ਤੇ ਤੰਜ ਕੱਸਦਿਆਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ 130 ਰੁਪਏ ਤਾਂ ਟਰਾਈ ਦਾ ਰੇਟ ਹੈ, ਇਸ ਦੇ ਲਈ ਅਜਿਹਾ ਸੰਭਵ ਨਹੀਂ ਹੈ, ਪਰ ਜੋ ਮੁੱਖ ਮੰਤਰੀ ਨੇ ਕਿਹਾ ਹੈ ਉਸਨੂੰ ਅਸੀਂ ਪੂਰਾ ਕਰਕੇ ਦਿਖਾਵਾਂਗੇ। ਸੋ ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਨਿੱਜੀ ਕੇਬਲ ਚੈਨਲ ਦੇ ਕੋਲ 3 ਤੋਂ 4 ਗੁਣਾ TV ਕਨੈਕਸ਼ਨ ਨੇ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਖਿਲਾਫ਼ ਕਾਰਵਾਈ ਸੰਬੰਧੀ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦੇ ਪ੍ਰਸਤਾਵਿਤ ਕਾਨੂੰਨ ਨੂੰ ਰੋਕ ਦਿੱਤਾ ਸੀ। ਸਪੋਜ਼ ਕਰੋ ਕੇਬਲ, ਹੁਣ ਕੇਬਲ ਕਹਿੰਦਾ 100 ਰੁਪਏ, ਭਾਈ 130 ਤਾਂ ਟਰਾਈ ਦਾ ਰੇਟ ਹੈ ਮਿਨੀਮਮ, ਉਹ ਹੋ ਹੀ ਨਹੀਂ ਸਕਦੀ। 100 ਰੁਪਈਏ ਤੇ ਜ਼ਿਆਦਾ ਇਹਨਾਂ ਦਾ ਮਤਲਬ ਨਹੀਂ ਹੈ ਕੋਈ ਬੰਦਾ ਲੈਣ ਦਾ, ਮੁੱਖ ਮੰਤਰੀ ਦੇ ਤੌਰ ਤੇ ਐਲਾਨ ਕਰ ਰਿਹਾ। 100 ਰੁਪਈਏ ਤੇ ਜ਼ਿਆਦਾ ਕਿਸੇ ਨੇ ਨਹੀਂ ਦੇਣਾ, ਘਰ ਆਏ ਨੂੰ ਵਾਪਸ ਮੋੜ ਦਿਓ, ਮੈਂ ਜ਼ਿੰਮੇਵਾਰ ਹੈ।
ਪੰਜਾਬ ਦੇ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਨੇ ਕਿਹਾ ਹੈ ਕਿ ਸਟੇਟ ਟਰਾਂਸਪੋਰਟ ਐਪੀਲੇਟ ਟ੍ਰਿਬਿਊਨਲ ਨੇ ਅੱਜ ਫੈਸਲਾ ਗੈਰ ਕਾਨੂੰਨੀ ਢੰਗ ਦੇ ਨਾਲ ਬੱਸ ਪਰਮਿਟਾਂ ਦੇ ਵਿੱਚ ਕਈ ਵਾਰ ਕੀਤੇ ਗਏ ਵਾਅਦੇ ਖਿਲਾਫ਼ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਕਾਰਵਾਈ 'ਤੇ ਮੋਹਰ ਲਗਾਉਂਦਾ ਹੈ। ਇਸ ਦੇ ਨਾਲ ਹੀ ਪੰਜਾਬ ਅਤੇ ਇਸਦੇ ਲੋਕਾਂ ਨੂੰ ਆਪਣੇ ਨਿੱਜੀ ਮੁਫਾਦਾਂ ਦੇ ਲਈ ਲੁੱਟਣ ਵਾਲਿਆਂ ਦੇ ਚਿਹਰੇ ਤੋਂ ਨਕਾਬ ਹਟਾ ਦਿੱਤਾ ਹੈ। ਪੰਜਾਬ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਹੈ ਕਿ ਅੱਜ ਅਹਿਮ ਦਿਨ ਹੈ ਜਦੋਂ ਜੁਝਾਰ ਟਰਾਂਸਪੋਰਟ ਪੈਸੰਜਰ ਸਣੇ ਗੈਰ ਕਾਨੂੰਨੀ ਤੌਰ 'ਤੇ ਚੱਲਣ ਵਾਲੇ 806 ਪਰਮਿਟ ਰੱਦ ਕਰਨ ਦੀ ਟਰਾਂਸਪੋਰਟ ਵਿਭਾਗ ਦੀ ਕਾਰਵਾਈ 'ਤੇ ਟ੍ਰਿਬਿਊਨਲ ਨੇ ਜਾਇਜ਼ ਠਹਿਰਾਇਆ ਹੈ। ਰਾਜਾ ਵੜਿੰਗ ਨੇ ਬਾਦਲਾਂ ਦੇ ਵੱਲੋਂ ਲਗਾਏ ਗਏ ਬਾਦਲਾਖੋਰੀ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਹੈ ਕਿ ਕਿਸੇ ਨੂੰ ਵੀ ਸੂਬੇ ਦੇ ਖਜ਼ਾਨੇ ਨੂੰ ਲੁੱਟਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਟਰਾਂਸਪੋਰਟ ਵਿਭਾਗ ਦਾ 14 ਕਰੋੜ ਰੁਪਏ ਦੇ ਟੈਕਸ ਅਦਾ ਕਰਨਾ ਪਿਆ, ਉਹ ਹੁਣ ਬਦਲਾਖੋਰੀ ਦਾ ਝੂਠਾ ਰਾਗ ਅਲਾਪ ਰਹੇ ਨੇ। ਮੰਤਰੀ ਨੇ ਕਿਹਾ ਹੈ ਕਿ ਅਖੀਰ ਸੱਚ ਦੀ ਹੀ ਜਿੱਤ ਹੁੰਦੀ ਹੈ। ਪੰਜਾਬ ਨੂੰ ਲੁੱਟਣ ਦੇ ਲਈ ਜ਼ਿੰਮੇਵਾਰ ਠਹਿਰਾਏ ਜਾਣ 'ਤੇ ਸੁਖਬੀਰ ਬਾਦਲ ਦੇ ਵੱਲੋਂ ਮਚਾਏ ਜਾ ਰਹੇ ਹੱਲੇ 'ਤੇ ਕੋਈ ਹੈਰਾਨੀ ਜ਼ਾਹਰ ਨਾ ਕਰਦਿਆਂ ਵੜਿੰਗ ਨੇ ਕਿਹਾ ਹੈ ਕਿ ਸਾਬਕਾ ਉਪ ਮੁੱਖ ਮੰਤਰੀ ਦੇ ਵੱਲੋਂ ਮੇਰੇ ਵਿਰੁੱਧ ਵਰਤੀ ਜਾ ਰਹੀ ਭੱਦੀ ਭਾਸ਼ਾ ਦਾ ਉਸੇ ਢੰਗ ਦੇ ਨਾਲ ਜਵਾਬ ਦੇਣਾ ਮੈਂ ਮੁਨਾਸਿਬ ਨਹੀਂ ਸਮਝਦਾ। ਹਜੇ ਉਹਨਾਂ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਇੱਕ ਮਹੀਨਾ ਕੁ ਰਹਿ ਗਿਆ ਸਰਕਾਰ ਦਾ, ਇਸ ਕਰਕੇ ਥੋੜ੍ਹਾ ਜਿਹਾ ਉਤੇਜਨਾ 'ਚ ਬੋਲ ਰਹੇ ਨੇ। ਬਟ ਮੈਨੂੰ ਲੱਗਦਾ ਕਿ ਇਹੋ ਜਿਹੇ ਇਹ ਜਿਹੜੇ ਝੂਠੇ ਚੈਲੇਂਜਸ ਜਾਂ ਇਹੋ ਜਿਹੀਆਂ ਆਦਤਾਂ ਸੁਖਬੀਰ ਸਿੰਘ ਬਾਦਲ ਨੇ ਮਗਰਲੇ 10 ਸਾਲਾਂ 'ਚ ਪਾਈਆਂ ਉਹਨਾਂ ਲੋਕਾਂ ਨੂੰ, ਇਹ ਹੌਲੀ ਹੌਲੀ ਆਦਤਾਂ ਜਾਣੀਆਂ। ਕਿਉਂਕਿ ਸੁਖਬੀਰ ਸਿੰਘ ਬਾਦਲ ਜਿੱਥੇ ਜਾਂਦਾ ਕਿ ਮੈਂ ਇਹਦੇ ਅਫਸਰ ਦਾ ਨਾਮ ਡਾਇਰੀ 'ਚ ਲਿਖ ਲਿਆ। ਮੈਨੂੰ ਤਾਂ ਲੱਗਦਾ ਨਹੀਂ ਕਿ ਜਿਹੜੇ ਆਫਿਸਰਸ ਨੇ ਫੜ ਕੇ ਅੰਦਰ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੂੰ, ਉਹਨਾਂ ਦਾ ਕੀ ਕਰਤਾ ਸੁਖਬੀਰ ਸਿੰਘ ਬਾਦਲ ਨੇ? ਅਗਰ ਵਿਅਕਤੀ ਸੱਚਾ ਹੈ, ਅਗਰ ਵਿਅਕਤੀ ਸੱਚਾ ਹੈ ਤਾਂ ਇਹੋ ਜਿਹੇ ਸੁਖਬੀਰ ਸਿੰਘ ਬਾਦਲ ਬਹੁਤ ਤੁਰੇ ਫਿਰਦੇ ਆ, ਕੋਈ ਕਿਸੇ ਦਾ ਕੁਛ ਨਹੀਂ ਵਿਗਾੜ ਸਕਦੇ। ਅਗਰ ਪੈਸੇ ਅਤੇ ਤਾਕਤ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਬੜੀ ਤਾਕਤ ਰਹੀ ਹੈ, ਪਰ ਇਹਨਾਂ ਨੂੰ ਹਜ਼ਮ ਇਹ ਨਹੀਂ ਹੋ ਰਿਹਾ। ਮੈਂ ਕਿਸੇ ਪੁਲਿਸ ਵਾਲੇ ਕਰਮਚਾਰੀ ਨੂੰ ਕਿਹਾ ਜਿਹੜਾ ਰਿਟਾਇਰ ਹੋਣ ਦੇ ਕਿਨਾਰੇ ਸੀ, ਮੈਂ ਕਿਹਾ ਕਦੇ ਬਾਦਲ ਵਾਲਿਆਂ ਦੀ ਬੱਸ ਖਾਣੇ 'ਚ ਦੇਖੀ ਹੈ? ਕਹਿੰਦੇ ਸਰ ਮੈਂ ਕਦੇ ਆਪਦੀ ਜ਼ਿੰਦਗੀ 'ਚ 40 ਸਾਲਾਂ ਦੀ ਨੌਕਰੀ ਦੇ ਵਿੱਚ ਕਦੇ ਬਾਦਲ ਪਰਿਵਾਰ ਦੀ ਬੱਸ ਖਾਣੇ 'ਚ ਨਹੀਂ ਵੇਖੀ। ਮੈਂ ਕਿਹਾ ਕਦੇ ਚਲਾਨ ਕੱਟਿਆ ਉਹਨਾਂ ਦਾ? ਕਹਿੰਦੇ ਨਹੀਂ ਸਰ, ਮੈਂ ਕਦੇ ਚਲਾਨ ਕੱਟ ਕੇ ਵੀ ਬਾਦਲ ਵਾਲਿਆਂ ਦੀ ਬੱਸ ਦਾ ਨਹੀਂ ਵੇਖਿਆ। ਅਤੇ ਮੈਂ ਕਿਹਾ ਹੁਣ ਕਹਿੰਦਾ ਜੀ ਹੁਣ ਨਜ਼ਾਰਾ ਆ ਰਿਹਾ ਮੈਨੂੰ, ਈਵਨ ਜਿਹੜੇ ਲੋਕ ਇਹਨਾਂ ਦੀ ਬੱਸ 'ਚ ਬੈਠੇ ਹੁੰਦੇ ਆ। ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਰਾਘਵ ਚੱਡਾ ਨੇ ਖੁਲਾਸਾ ਕਰਦਿਆਂ ਕਿਹਾ ਹੈ ਕਿ ਕਾਂਗਰਸ ਤੇ ਅਕਾਲੀ ਦਲ ਦੇ ਕਈ ਵਿਧਾਇਕ ਤੇ ਸੀਨੀਅਰ ਨੇਤਾ ਆਪ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਕਿਸੇ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਕਾਲ ਨਹੀਂ ਕਰੇਗੀ। ਅੰਮ੍ਰਿਤਸਰ ਦੇ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਰਾਘਵ ਚੱਡਾ ਨੇ ਕਿਹਾ ਹੈ ਕਿ ਆਪ ਸਿਰਫ ਉਹਨਾਂ ਲੋਕਾਂ ਨੂੰ ਹੀ ਪਾਰਟੀ ਦੇ ਵਿੱਚ ਸ਼ਾਮਿਲ ਕਰੇਗੀ ਜਿਹੜੇ ਲੋਕ ਪੰਜਾਬ ਦਾ ਭਲਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੀਡਰ ਹੁਣ ਤੱਕ ਪੰਜਾਬ ਦੇ ਲੋਕਾਂ ਨੂੰ ਲੁੱਟਦੇ ਆ ਰਹੇ ਨੇ, ਉਹਨਾਂ ਦੇ ਲਈ ਸਾਡੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਰਾਘਵ ਚੱਡਾ ਨੇ ਕਿਹਾ ਹੈ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵਾਰ ਬਹੁਮਤ ਦੇ ਨਾਲ ਬਣਾਉਣਗੇ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਲੋਕ ਕਾਂਗਰਸ ਅਤੇ ਅਕਾਲੀ ਦਲ ਦੇ ਲਾਰਿਆਂ ਤੋਂ ਦੁਖੀ ਹੋ ਚੁੱਕੇ ਨੇ ਅਤੇ ਪੰਜਾਬ ਦੇ ਵਿੱਚ ਬਦਲਾਅ ਦੇਖਣਾ ਚਾਹੁੰਦੇ ਨੇ। ਰਾਘਵ ਚੱਡਾ ਨੇ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਲਦੀ ਹੀ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਏਗਾ। ਮੁੱਖ ਮੰਤਰੀ ਦੇ ਚਿਹਰੇ ਸੰਬੰਧੀ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਪਾਰਟੀ ਹਾਈਕਮਾਂਡ ਦਾ ਹੈ ਅਤੇ ਚੋਣਾਂ ਦੇ ਐਲਾਨ ਤੋਂ ਪਹਿਲਾਂ ਇਸ ਸੰਬੰਧੀ ਵੀ ਖੁਲਾਸਾ ਕਰ ਦਿੱਤਾ ਜਾਏਗਾ। ਮੇਰਾ ਸੌਭਾਗ ਹੈ, ਧੰਨ ਭਾਗ ਮੇਰੇ ਬੌਸ ਸ਼੍ਰੀ ਰਾਘਵ ਚੱਡਾ ਜੀ ਦੀ ਅਗਵਾਈ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਹੈ। ਮੈਂ ਆਮ ਆਦਮੀ ਪਾਰਟੀ ਵੱਲੋਂ ਦਿੱਤੇ ਗਏ ਜਿਹੜੀ ਵੀ ਡਾਇਰੈਕਸ਼ਨ, ਜਿਹੜਾ ਵੀ ਕੰਮ ਦਿੱਤਾ ਹੋਏਗਾ, ਉਹਦੇ ਵਿੱਚ ਆਪਣਾ ਬਖੂਬੀ ਕੰਮ ਅਤੇ ਬਖੂਬੀ ਮੇਰੇ ਅਣਥਕ ਪ੍ਰਯਾਸ ਰਹੇਗਾ। ਮੈਂ ਅਤੇ ਮੇਰੀ ਟੀਮ ਮਾਡਲ ਦਿੱਲੀ, ਜਿਹਦੇ ਤੋਂ ਬਹੁਤ ਸਾਰੇ ਪ੍ਰਭਾਵਿਤ ਨੇ ਅਤੇ ਜਿਹੜਾ ਪ੍ਰੂਵਡ ਅਤੇ ਵੈਰੀਫਾਈਡ ਮਾਡਲ ਹੈ, ਸਾਨੂੰ ਬੜੀ ਖੁਸ਼ੀ ਅਤੇ ਉਤਸ਼ਾਹ ਹੈ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਨੂੰ ਵੀ ਕਹਿਣ ਦਾ ਮੌਕਾ ਮਿਲੇਗਾ। ਪੰਜਾਬ ਸਟੇਟ ਦੇ ਵਿੱਚ ਸਾਨੂੰ ਕੁਛ ਹੀ ਸਮੇਂ ਬਾਅਦ ਕਹਿਣ ਦਾ ਮੌਕਾ ਮਿਲੇਗਾ ਕਿ ਇਹ ਮਾਡਲ ਪੰਜਾਬ ਹੈ, ਇਹ ਮਾਡਲ ਪੰਜਾਬ ਲੈ ਕੇ ਆਪਾਂ ਪੂਰੇ ਦੇਸ਼ 'ਚ ਜਾਣਾ ਹੈ। ਅਤੇ ਮਾਨਨੀਏ ਸ਼੍ਰੀ ਰਾਘਵ ਜੀ ਦੇ ਅਤੇ ਮਾਨਨੀਏ ਸਾਡੇ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਮੈਂ ਬਹੁਤ ਹੀ ਧੰਨਵਾਦੀ ਹਾਂ। ਅੱਜ ਤਾਂ ਪਹਿਲਾ ਦਿਨ ਹੈ ਜੁਆਇਨਿੰਗ ਹੋਈ ਹੈ, ਬਸ ਅੱਜ ਤੋਂ ਬਾਅਦ ਕੰਮ ਸ਼ੁਰੂ ਹੈ, ਮਿਲਦਾ ਰਿਹਾ ਹੈ ਹੋਣਗਾ ਜੀ। ਸਰ ਜੀ 70-80% ਹੈ ਜੀ ਸਾਡੇ ਨਾਲ ਜਿਹੜੇ ਅੱਜ ਜੁਆਇਨ ਹੋਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਬਾਕੀ ਮੈਨੂੰ ਯਾਦ ਹੈ, ਮੈਂ ਜਦੋਂ ਮਾਨਨੀਏ ਸ਼੍ਰੀ ਰਾਘਵ ਜੀ ਨਾਲ ਪਹਿਲੀ ਵਾਰੀ ਮਿਲਿਆ, ਅਸੀਂ ਇੱਕ ਮਾਡਲ ਕੋਨਸਟੀਟੂਐਂਸੀ ਦੇ ਉੱਤੇ ਗੱਲ ਕੀਤੀ, 5 ਨੁਕਤਾ ਪਲਾਨ ਦੇ ਉੱਤੇ ਗੱਲ ਕੀਤੀ, ਬੜੀ ਲੰਬੀ ਅਤੇ ਬੜੇ ਵਿਸਤਾਰ ਨਾਲ ਭਾਅ ਜੀ ਨੇ ਗੱਲ ਸੁਣੀ। ਗੱਲ ਸੁਣਨ ਤੋਂ ਬਾਅਦ ਆਪਾਂ ਕਿਹਾ ਆਪਾਂ ਇੱਕ ਲਾਈਨ ਦੇ ਵਿੱਚ ਇਹਨੂੰ ਕਰੈਕਸ ਕਰਨਾ। ਮੈਂ ਉਦੋਂ ਵੀ ਭਾਜੀ ਨੂੰ ਬੇਨਤੀ ਕੀਤੀ ਸੀ ਕਿ ਭਾਅ ਜੀ ਵੱਟ ਕੱਢ ਦਿਆਂਗੇ, ਅੱਜ ਵੀ ਮੇਰੇ ਵੱਲੋਂ ਇਹੋ ਹੀ ਹੈ ਕਿ ਮੈਂ ਅਤੇ ਮੇਰੀ ਟੀਮ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕੋਨਸਟੀਟੂਐਂਸੀ ਈਸਟ ਦੇ ਵਿੱਚ ਵੱਟ ਕੱਢ ਦਿਆਂਗੇ, ਅਤੇ ਜੋ ਵੀ ਭਾਅ ਜੀ ਮੈਨੂੰ ਕੰਮ ਦੇਣਗੇ, ਜੋ ਵੀ ਪ੍ਰਧਾਨ ਸਾਹਿਬ ਜੋ ਵੀ ਕੰਮ ਦੇਣਗੇ, ਆਪਾਂ ਉਹਦੇ ਅਣਥਕ ਪ੍ਰਯਾਸ ਅਤੇ ਪੂਰੀ ਮਿਹਨਤ ਦਿਨ ਰਾਤ ਚੁੱਕਣੀ ਕਰਕੇ ਕਰਾਂਗੇ ਜੀ।
ਸੁਪਰੀਮ ਕੋਰਟ ਨੇ ਦਿੱਲੀ ਅਤੇ ਰਾਸ਼ਟਰੀ ਰਾਜਧਾਨੀ ਖੇਤਰ ਦੇ ਵਿੱਚ ਨਿਰਮਾਣ ਗਤੀਵਿਧੀਆਂ ਤੇ ਅਗਲੇ ਹੁਕਮ ਤੱਕ ਰੋਕ ਲਗਾ ਦਿੱਤੀ ਹੈ। ਇਸ ਤੋਂ ਪ੍ਰਭਾਵਿਤ ਮਜ਼ਦੂਰਾਂ ਨੂੰ ਉਸ ਸਮੇਂ ਦੀ ਮਜ਼ਦੂਰੀ ਦੇਣ ਦਾ ਸੂਬਾ ਸਰਕਾਰਾਂ ਨੂੰ ਹੁਕਮ ਦਿੱਤਾ ਹੈ। ਦਿੱਲੀ ਸਰਕਾਰ ਨੇ ਹਵਾ ਪ੍ਰਦੂਸ਼ਣ ਦੇ ਵਿੱਚ ਮਾਮੂਲੀ ਸੁਧਾਰ ਤੋਂ ਬਾਅਦ 22 ਨਵੰਬਰ ਨੂੰ ਨਿਰਮਾਣ ਗਤੀਵਿਧੀਆਂ ਤੇ ਲੱਗੀ ਪਾਬੰਦੀਆਂ ਨੂੰ ਹਟਾ ਦਿੱਤਾ ਸੀ। ਚੀਫ਼ ਜਸਟਿਸ ਐਮ ਵੀ ਰਮੰਨਾ, ਜਸਟਿਸ ਡੀ ਵਾਈ ਚੰਦਰਚੂੜ ਅਤੇ ਜਸਟਿਸ ਸੂਰਿਆਕਾਂਤ ਦੀ ਬੈਂਚ ਨੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਤੇ ਸੁਣਵਾਈ ਦੌਰਾਨ ਪ੍ਰਭਾਵਿਤ ਮਜ਼ਦੂਰਾਂ ਨੂੰ ਮਦਦ ਕਰਨ ਦੀ ਇੱਕ ਵਕੀਲ ਦੀ ਗੁਹਾਰ ਤੇ ਅਦਾਲਤ ਨੇ ਇਹ ਨਿਰਦੇਸ਼ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀਰਵਾਰ ਨੂੰ ਗੁਰੂ ਹਰ ਸਹਾਇ ਵਿਖੇ ਕਾਂਗਰਸੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਮੌਕੇ ਸੰਬੋਧਨ ਕਰਦਿਆਂ ਚਰਨਜੀਤ ਸਿੰਘ ਚੰਨੀ ਨੇ ਇਲਾਕੇ ਦੇ ਲਈ 10 ਕਰੋੜ ਰੁਪਏ ਦੀ ਗ੍ਰਾਂਟ ਦਾ ਐਲਾਨ ਵੀ ਕੀਤਾ ਹੈ। ਇਸ ਮੌਕੇ ਤੇ ਮੁੱਖ ਮੰਤਰੀ ਚੰਨੀ ਦੇ ਵੱਲੋਂ ਵਿਰੋਧੀਆਂ ਤੇ ਤੰਜ ਕੱਸਦਿਆਂ ਕਿਹਾ ਗਿਆ ਹੈ ਕਿ ਪੰਜਾਬ ਦਾ ਲੱਖਾਂ ਹਜ਼ਾਰਾਂ ਕਰੋੜ ਰੁਪਏ ਦਾ ਖਜ਼ਾਨਾ ਹੈ ਅਤੇ ਵਿਰੋਧੀਆਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਸਰਕਾਰ ਨੇ ਲੋਕਾਂ ਦੇ ਬਿਜਲੀ ਦੇ ਬਿੱਲ ਮੁਆਫ਼ ਕਿਉਂ ਕਰ ਦਿੱਤੇ ਨੇ। ਉਹਨਾਂ ਨੇ ਦੱਸਿਆ ਹੈ ਕਿ ਸਰਕਾਰ ਨੇ ਲੋਕਾਂ ਤੇ ਬੋਝ ਹੀ ਨਹੀਂ ਪਾਇਆ ਅਤੇ ਲੋਕਾਂ ਕੋਲ ਸਾਰੇ ਟੈਕਸ ਭਰਨ ਤੋਂ ਬਾਅਦ ਬਚਦਾ ਹੀ ਕੁਝ ਨਹੀਂ ਹੈ। ਉਹਨਾਂ ਨੇ ਵੀ ਦੱਸਿਆ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਬਿਜਲੀ ਅਤੇ ਪੈਟਰੋਲ ਡੀਜ਼ਲ ਸਸਤਾ ਵਿਕ ਰਿਹਾ ਹੈ। ਮੁੱਖ ਮੰਤਰੀ ਚੰਨੀ ਨੇ ਕਿਹਾ ਹੈ ਕਿ ਜੇਕਰ ਚੰਗੀ ਪੜ੍ਹਾਈ ਨਹੀਂ ਹੋਏਗੀ ਤਾਂ ਨੌਜਵਾਨ ਕਿਸ ਤਰ੍ਹਾਂ ਤਰੱਕੀ ਕਰਨਗੇ। ਇਸ ਦੇ ਲਈ ਉਹਨਾਂ ਨੇ ਯੂਨੀਵਰਸਿਟੀ ਦਾ 150 ਕਰੋੜ ਰੁਪਏ ਦਾ ਕਰਜ਼ਾ ਖਤਮ ਕਰ ਦਿੱਤਾ ਹੈ। ਕੇਬਲ ਆਪਰੇਟਰਾਂ ਬਾਰੇ ਗੱਲ ਕਰਦਿਆਂ ਮੁੱਖ ਮੰਤਰੀ ਚੰਨੀ ਨੇ ਕਿਹਾ ਹੈ ਕਿ ਕੇਬਲ ਆਪਰੇਟਰਾਂ ਦੇ ਨਾਲ ਉਹਨਾਂ ਦਾ ਕੋਈ ਵਿਰੋਧ ਨਹੀਂ ਹੈ ਕਿਉਂਕਿ ਉਹ ਸਾਡੇ ਪੰਜਾਬ ਦੇ ਨੌਜਵਾਨ ਨੇ, ਪਰ ਉਹ ਬਾਦਲਾਂ ਹੱਥੋਂ ਹੁਣ ਪੰਜਾਬ ਨੂੰ ਲੁੱਟਣ ਨਹੀਂ ਦੇਣਗੇ। ਕਾਂਗਰਸ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਹਰੀਸ਼ ਚੌਧਰੀ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਮੱਦੇਨਜ਼ਰ ਪਟਿਆਲਾ ਤੋਂ ਸੰਸਦ ਮੈਂਬਰ ਪ੍ਰਨੀਤ ਕੌਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਹਰੀਸ਼ ਚੌਧਰੀ ਨੇ ਸੰਸਦ ਮੈਂਬਰ ਪ੍ਰਨੀਤ ਕੌਰ ਨੂੰ 7 ਦਿਨਾਂ ਦੇ ਅੰਦਰ ਆਪਣਾ ਸਟੈਂਡ ਸਪਸ਼ਟ ਕਰਨ ਦੇ ਲਈ ਕਿਹਾ ਹੈ। ਪਾਰਟੀ ਨੇ ਨੋਟਿਸ ਜਾਰੀ ਕਰਕੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਪ੍ਰਨੀਤ ਕੌਰ ਆਪਣਾ ਪੱਖ ਨਹੀਂ ਦੇਣਗੇ ਤਾਂ ਕਾਂਗਰਸ ਪਾਰਟੀ ਉਹਨਾਂ ਦੇ ਖਿਲਾਫ਼ ਅਨੁਸ਼ਾਸਨੀ ਕਾਰਵਾਈ ਕਰਨ ਦੇ ਲਈ ਮਜਬੂਰ ਹੋ ਜਾਵੇਗੀ। ਸੋ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਤੋਂ ਅਸਤੀਫਾ ਦੇ ਕੇ ਆਪਣੀ ਨਵੀਂ ਪੰਜਾਬ ਲੋਕ ਕਾਂਗਰਸ ਪਾਰਟੀ ਬਣਾ ਚੁੱਕੇ ਨੇ। ਕੁਝ ਦਿਨ ਪਹਿਲਾਂ ਸੰਸਦ ਮੈਂਬਰ ਪ੍ਰਨੀਤ ਕੌਰ ਨੇ ਆਪਣੇ ਪਰਿਵਾਰ ਦੇ ਨਾਲ ਖੜਨ ਦੀ ਗੱਲ ਆਖੀ ਸੀ ਅਤੇ ਸਿਆਸੀ ਸਟੈਂਡ ਦੇ ਸਵਾਲ ਤੇ ਉਹਨਾਂ ਨੇ ਕਿਹਾ ਸੀ ਕਿ ਅੱਗੇ ਦੇਖਦੇ ਜਾਇਓ ਕੀ ਹੁੰਦਾ ਹੈ। ਹਰੀਸ਼ ਚੌਧਰੀ ਨੇ ਪ੍ਰਨੀਤ ਕੌਰ ਦੇ ਬਿਆਨਾਂ ਦਾ ਨੋਟਿਸ ਲੈਂਦਿਆਂ ਉਹਨਾਂ ਖਿਲਾਫ਼ ਕਾਰਵਾਈ ਵਿੱਢ ਦਿੱਤੀ ਹੈ। ਸ਼੍ਰੀ ਚੌਧਰੀ ਨੇ ਜਾਰੀ ਨੋਟਿਸ ਦੇ ਵਿੱਚ ਕਿਹਾ ਹੈ, ਪਟਿਆਲਾ ਦੇ ਕਾਂਗਰਸੀ ਵਰਕਰਾਂ, ਵਿਧਾਇਕਾਂ ਅਤੇ ਆਗੂਆਂ ਤੋਂ ਇਲਾਵਾ ਮੀਡੀਆ ਤੋਂ ਤੁਹਾਡੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਬਾਰੇ ਰਿਪੋਰਟਾਂ ਮਿਲ ਰਹੀਆਂ ਨੇ। ਇਹ ਸੂਚਨਾਵਾਂ ਉਸ ਵਕਤ ਤੋਂ ਮਿਲ ਰਹੀਆਂ ਨੇ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਨਵੀਂ ਪਾਰਟੀ ਬਣਾਈ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਤੁਸੀਂ ਵੀ ਆਪਣੇ ਪਤੀ ਦੇ ਨਾਲ ਖੜ੍ਹੇ ਹੋਣ ਦੀ ਗੱਲ ਕੀਤੀ ਹੈ। ਕਾਂਗਰਸ ਪਾਰਟੀ ਨੇ ਪ੍ਰਨੀਤ ਕੌਰ ਨੂੰ ਇਹ ਸਪਸ਼ਟ ਕਰਨ ਦੇ ਲਈ ਕਿਹਾ ਹੈ ਕਿ ਉਹ ਕਾਂਗਰਸ ਦੇ ਨਾਲ ਹਨ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਪ੍ਰਨੀਤ ਕੌਰ ਨੂੰ ਹੁਣ ਕੋਈ ਠੋਸ ਫੈਸਲਾ ਲੈਣਾ ਪੈਣਾ ਹੈ। ਜੇਕਰ ਉਹ ਆਪਣੇ ਪਤੀ ਦੇ ਨਾਲ ਖੜ੍ਹਦੇ ਹਨ ਤਾਂ ਕਾਂਗਰਸ ਪਾਰਟੀ ਦੇ ਵਿੱਚੋਂ ਉਹਨਾਂ ਖਿਲਾਫ਼ ਕਾਰਵਾਈ ਸੰਭਵ ਹੈ। ਜਲੰਧਰ ਵਿਖੇ ਲੋਕਾਂ ਨੂੰ ਨਿਰਧਾਰਿਤ ਦਰਾਂ ਉੱਤੇ ਰੇਤ ਦੀ ਉਪਲਬਧਤਾ ਨੂੰ ਯਕੀਨੀ ਬਣਾਉਣ ਦੇ ਲਈ ਡਿਪਟੀ ਕਮਿਸ਼ਨਰ ਕਨਸ਼ਾਮ ਥੋਰੀ ਨੇ ਜ਼ਿਲ੍ਹੇ ਦੇ ਵਿੱਚ ਰੇਤ ਦੀਆਂ ਨਿਰਧਾਰਿਤ ਦਰਾਂ ਤੋਂ ਵੱਧ ਕੀਮਤ ਵਸੂਲ ਕਰਨ ਦਾ ਪਰਦਾਫਾਸ਼ ਕਰਨ ਵਾਲੇ ਸਟਿੱਗਰਜ਼ ਲਈ 25,000 ਦੇ ਇਨਾਮ ਦਾ ਐਲਾਨ ਕਰ ਦਿੱਤਾ ਹੈ। ਡੀਸੀ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਰੇਤ ਦੀਆਂ ਤੈਅ ਕੀਮਤਾਂ ਤੋਂ ਵੱਧ ਵਸੂਲੀ ਕਰਦਾ ਪਾਇਆ ਗਿਆ ਤਾਂ ਉਸ ਦੇ ਨਾਲ ਸਖ਼ਤੀ ਦੇ ਨਾਲ ਨਜਿੱਠਿਆ ਜਾਏਗਾ। ਇਸ ਗੈਰ ਕਾਨੂੰਨੀ ਦੀ ਕਾਰਵਾਈ ਨੂੰ ਰੋਕਣ ਦੇ ਲਈ ਆਮ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਦੇ ਹੋਏ ਡੀਸੀ ਨੇ ਵੱਧ ਤੋਂ ਵੱਧ ਸਟੇਗਜ਼ ਕਰਨ ਦੀ ਅਪੀਲ ਕੀਤੀ ਹੈ ਜਿਸ ਦੇ ਨਾਲ ਬਣਦੀ ਕਾਰਵਾਈ ਕੀਤੀ ਜਾ ਸਕਦੀ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਇਨਾਮ ਸਿਰਫ ਉਹਨਾਂ ਮਾਮਲਿਆਂ ਦੇ ਵਿੱਚ ਦਿੱਤਾ ਜਾਏਗਾ ਜਿੱਥੇ ਅਜਿਹੇ ਸਟੇਗਜ਼ ਵੀਡੀਓ ਸਬੂਤ ਦੇ ਆਧਾਰ ਉੱਤੇ ਉਲੰਘਣਾ ਕਰਨ ਵਾਲਿਆਂ ਦੇ ਵਿਰੁੱਧ FIR ਦਰਜ ਕੀਤੀ ਜਾਵੇਗੀ। ਸੂਬੇ ਦੀ ਨਵੀਂ ਸੈਂਡ ਐਂਡ ਗ੍ਰੈਵਲ ਪਾਲਿਸੀ ਤੁਰੰਤ ਲਾਗੂ ਕਰਨ ਦੀ ਜ਼ਰੂਰਤ 'ਤੇ ਜ਼ੋਰ ਦਿੰਦੇ ਹੋਏ ਡਿਪਟੀ ਕਮਿਸ਼ਨਰ ਨੇ ਕਿਹਾ ਹੈ ਕਿ ਇਸ ਪਹਿਲਕਦਮੀ ਦਾ ਲਾਭ ਲੋਕਾਂ ਤੱਕ ਇੰਝ ਹੀ ਪਹੁੰਚਾਇਆ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨੇ ਬੇਸ਼ੱਕ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਹੈ ਪਰ ਇਹ ਅੜਿੱਕਾ ਅਜੇ ਵੀ ਬਰਕਰਾਰ ਹੈ। ਕਿਸਾਨ ਅੰਦੋਲਨ ਨੇ 1 ਸਾਲ ਪੂਰੇ ਹੋਣ 'ਤੇ 26 ਨਵੰਬਰ ਨੂੰ ਵੱਡੇ ਪੱਧਰ 'ਤੇ ਪ੍ਰਦਰਸ਼ਨ ਕਰਨ ਦੀਆਂ ਤਿਆਰੀਆਂ ਵੀ ਕਿਸਾਨਾਂ ਨੇ ਕਰ ਲਈਆਂ ਨੇ। ਪਿਛਲੇ 4 ਦਿਨਾਂ ਦੇ ਵਿੱਚ ਟਿਕਰੀ ਬਾਰਡਰ 'ਤੇ ਕਿਸਾਨਾਂ ਦੀ ਗਿਣਤੀ ਪਹਿਲਾਂ ਦੇ ਮੁਕਾਬਲੇ ਦੁੱਗਣੀ ਹੋ ਗਈ ਹੈ। ਕਿਸਾਨ ਹੁਣ ਖਾਲੀ ਤੰਬੂਆਂ ਦੇ ਵਿੱਚ ਨਜ਼ਰ ਆ ਰਹੇ ਨੇ। ਦੂਜੇ ਪਾਸੇ ਦਿੱਲੀ ਪੁਲਿਸ ਵੀ ਕਿਸਾਨਾਂ ਦੀ ਵੱਧ ਰਹੀ ਗਿਣਤੀ ਅਤੇ 29 ਨਵੰਬਰ ਨੂੰ ਹੋਣ ਵਾਲੇ ਪਾਰਲੀਮੈਂਟ ਮਾਰਚ ਨੂੰ ਲੈ ਕੇ ਕਿਸਾਨ ਆਗੂਆਂ ਦੇ ਮਨਾਂ ਦੇ ਵਿੱਚ ਟਟੋਲਣ ਦੇ ਵਿੱਚ ਲੱਗੀ ਹੋਈ ਹੈ। ਇਸ ਕਾਰਨ ਮੰਗਲਵਾਰ ਸ਼ਾਮ
किसान आगुआं दे नाल दिल्ली पुलिस दी मीटिंग भी हुई है। मीटिंग दे विच भावें किसानां ने आने वाले प्रोग्रामां दे बारे कोई चर्चा नहीं की, पर दिल्ली पुलिस ने उन्हां दे मन दा पता लगाउण दा जरूर कोशिश की है। जिक्र योग है कि पिछले साल 26 नवंबर नूं हरियाणा दे सिंघू अते टिकरी सरहदां ते किसानां दा अंदोलन कुछ मुद्दियां नूं लैके शुरू होया सी, जिस दे विच घट्टो घट्ट समर्थन मुल दी गरंटी दे लई नवें खेतीबाड़ी कानूनां नूं वापस लैण अते कानून नूं वापस लैणा शामिल है। किसान आगुआं ते सरकार दरमियान 11 गेड़ां दी मीटिंग दे दौरान कोई हल ना निकलिया। तां कुछ दिन पहलां गुरपुरब दे मौके ते प्रधानमंत्री ने तीनों खेती कानूनां नूं रद्द करन दा ऐलान कर दिता। इस दे बावजूद अंदोलन खत्म नहीं होया अते किसान घट्टो घट्ट समर्थन मुल गरंटी कानून बनाउण समेत होर मंगां ते अड़े होए ने अते अंदोलन जारी रखण दा भी ऐलान कीता है। फ्रांस तो ब्रिटेन जाने की कोशिश कर रहे लगभग 31 शरणार्थियों की बीते दिन मौत हो गई है। प्राप्त जानकारी के अनुसार ये सारे इंग्लिश चैनल नू पार कर रहे सन जदों उन्हां दी किश्ती पलट गई। फ्रांस के गृहमंत्री ने इस नू प्रवासियों की सब तो वड्डी त्रासदी दस्या है। शरणार्थियों के नाल हुए इस हादसे तो बाद प्रधानमंत्री बोरिस जॉनसन ने एमरजेंसी मीटिंग बुलाई है। हादसे की सूचना मिलते ही पुलिस एंबूलेंस से होर एमरजेंसी सेवावान कैलाश बंदरगाह से पहुँच गई ने। इस गृहमंत्री गैरल्ड डरमनिन का कहना है कि मनिया जा रहा है कि किश्ती से 34 लोग सवार सन जिन्हों के 31 लाशा मिल गई ने अते 2 लोग जिंदा मिले ने। एक व्यक्ति अजे भी लापता है। बुधवार शाम तक संयुक्त फ्रेंच अते ब्रिटिश बचाकर्ता बचे लोगों की भाल कर रहे ने। न्यूजीलैंड ने भारत पाकिस्तान समेत 5 देशों नू कोविड-19 वाली हाई रिस्क सूची तो बाहर कर दिता है, जिस दे नाल पंजाब तो आने वाले न्यूजीलैंड के पक्के वसनीकों नू सुख का साह आ गया है। जिन्होंने वैक्सीन के 2-2 टीके लगवाए हुए ने अगले महीने तो भारत तो आने वाले अजिहे लोगों वास्ते दुबई ज किसी होर तीजे देश के लिए 14 दिन गुजार के आने की जरूरत शर्त का झंझट मुक जाएगा। न्यूजीलैंड सरकार के वालों अज किए गए ऐलान अनुसार देश के बॉर्डर नू पड़ावार खोलिया जाएगा, जिस दे वास्ते उही लोग योग होणगे जिन्होंने वैक्सीनेशन के 2 टीके लगवाए होणगे, जिस दे तहत पक्के वसनीकों तो इलावा योग वीजे वाले लोगों नू खुल मिलेगी। पहले पड़ा दे विच अगले साल जनवरी 16 तो आस्ट्रेलिया तो आने वाले 14 दिन की MIQ आइसोलेशन क्वारंटीन दे विच नहीं रहना पएगा, सगों वह अपने घर दे विच ही 7 दिन एकांतवास काट सकणगे। इसे तरह दूजे पड़ा दे विच 16 फरवरी तो आस्ट्रेलिया तो इलावा होर देशों तो आने वाले लोगों के लिए भी MIQ की लोड़ नहीं रहेगी। अजिहा होने दे नाल पंजाब दे विच फसे बैठे अजिहे टैंपरेरी वीजे वालियां नू भी आस की किरण जाग पई है। इस अनाज दियां खास खबरां देश विदेश दियां होर खबरां देखने वास्ते तुसीं साडे YouTube चैनल पंजाब मेल USA TV नू करो सबसक्राइब। धन्यवाद।